سارے درمیان ایک عظیم شخصیت موجود ہوں جیسے وقت سٹیج رونق بھی بنے ہیں اج ہی وہ انڈیا سے بالخصوص تشریف لے کے آئے ہیں اس کانفرنس تے واسطے انہاں نے دیگر ساتھی جو انڈیا گئے اس سوائے دے نال جگہ تے چونکہ انہاں دے ایک تقریب دے کا انہاں نو بلوایا گیا ہے تو اس جگہ تے انہاں نے انڈیا سے اس سفر بالخصوص اس کانفرنس سے کیتا ہے نہ صرف ملکی سطح دے ہوتے بلکہ غیر ممالک دے کار بھی انہاں دا نام اردو شعر و ادب دے حوالے نال انتہائی معروف ہے یہ ساری خوش قسمتی ہے کہ انہاں دا تعلق پشاور دے نال ہے اردو ادب دے کار تے اردو پڑھانے دے کار اس دی تدریس دے کار انہاں نے ایک لمبی عمر گزاری ہے اگر میں کہاں کہ نصف صدی سے زیادہ انہاں نے عمر اس تدریس دے کار تے اس تحقیق دے کار گزاری ہے تے غلط نہ ہو سی گندھارے ان کو بہت انتہائی خوش قسمت ہے کہ انہوں نے اس کی سرپرستی حاصل ہے میں گزارش کر سا پروفیسر ڈاکٹر خاطر غزنوی صاحب سی کہ وہ اسٹیج اتنے تشریف لیا ہون تے اپنا مکالہ اس حوالے دے نال آئی جی اس حوالے پیش کرن انشاءاللہ مائک اسی میں دے دے سی محترم ڈاکٹر ظہور اوان صاحب میرے سجے پاسے بیٹھے پشور شہر دی ایک نامی گرامی ہستی جنہاں نے ہنکو دے واسطے بہت کچھ کیتے اج تانوں سیڈیاں بھی دیتیاں نے میرے باہر سے آئے مہمانوں اور میرے پشور دے حاضرین تہاڈی خدمت دے وچ میں پیش کرنا منو کیا گیا ہے کہ ہنکو دا مستقبل میں جلدی دے چاہیا انڈیا جانا آیا میں جلدی جلدی کچھ الفاظ کا سیٹ کے انہوں دے گیا میں کہ اگر ہو سکتا ہے کہ یا میں انڈیا دے مر جاواں یا آ نہ سکاں وقت تے تے میرا مقالہ تے نہیں کا مضمون میرا پڑھ دینا تے اس دا عنوان ہے ہنکو دا مستقبل ہنکو دے مستقبل دا جائزہ لینے سی پہلے لازمی ہے کہ اے ویکھا جاوے کہ ہنکو ہے کہ ہنکو ایک ایسی عظیم زبان دا حصہ ہے جڑی دریائے سندھ دے کنارے کنارے گجری سی لے کے تے گجراتی تک بولی جاندی ہے ایک گل عالمی سطح تے تسلیم کیتی گئی ہے کہ ہر وڈی زبان 15 کلومیٹر تے اپنے لہجے بدل دیندی ہے تے انگریزی چینی روسی زبان اس دی واضح مثال ہن ساڑے بڑے نزدیک پشتوں نوں دیکھ لو سوات مردان چرسدہ پشور خیبر کواڈ بنو وزیرستان محسوداں دا علاقہ بلوچستان سب جگہ پشتو دے لہجے بدل جاندے اسی طرح دریائے سندھ دے دونوں کناریاں تے شمال سی کراچی تک جس عظیم زبان دے لہجے بدل دے ہون اس زبان نوں سندھ کو دا نام دتا جا سکدا ہے کیونکہ دریائے سندھ دے دونوں کناریاں دے آباد ہے تے در حقیقت اے زبان انڈس ویلی سیولیزیشن دی زبان ہے میں پیا دیکھ رہے ہیں کہ اس کتاب وچ ایک جگہ ہندکو نو ہند آریائی زبان کیا گیا ہے اے بالکل غلط ہے آریا ہندکو سی بعد آئے گندھارا دا نام تسی دیکھو گندھارا بڑی پرانی تہذیب ہے اور اس سے بھی پہلے جڑی زبان اس علاقے وچ بولی جاندی وہ ہندکو ہی ہے اور اچھا ہندکو اس دیاں شاخاں گجری ہندکو ہزارہ ہندکو کشمیر ہندکو پشور ہندکو کواٹ چھاچھی پٹھواری پنجابی لاہور سیالکوٹ تے گجرات سرائکی کیتھرانی سندھی گجراتی تے سندھکو دے مختلف علاقیاں دے لہجے ہون جدو گندھارا ہندکو بورڈ دا ایک وڈا ایک وزیر صوبہ سرحد دے گورنر جناب کمانڈر خلیل الرحمان نو ملنے گیا تو گورنر صاحب نے کیا کہ ہندکو ایک ڈائلیکٹ ہے یا علاقائی زبان ہے اس وفد دا کوئی رکن اس گل نو چٹلا نہ سکا یقیناً ہندکو ہزارہ پشور تے کواڑ دے علاقیاں دا ڈائلیکٹ ہے بلے اے اس عظیم زبان دا ایک لہجہ وے جس نو منے سندھ کو کیا وے ہندکو دا سب سی وڈا لہجہ پشور دا وے
ਜਿਹੜਾ ਰੂਸੀ ਤੁਰਕਿਸਤਾਨ, ਈਰਾਨ, ਅਫਗਾਨਿਸਤਾਨ ਅਤੇ ਚੀਨੀ ਤੁਰਕਿਸਤਾਨ ਦੇ ਕਾਫਲਿਆਂ ਦੇ ਪਿਸ਼ੋਰ ਆਣੇ ਦੇ ਆਣੇ ਦੇ ਬਾਅਦ ਪਿਸ਼ੋਰ 'ਤੇ ਆਉਂਦੇ ਰਹੇ। ਹੁਣ ਇਨਕੋ ਦੇ ਮੁਸਤਕਬਲ ਦਾ ਜ਼ਿਕਰ ਕਰਨੇ ਸੀ ਪਹਿਲੇ। ਅਸੀਂ ਕੁਰਬਾਨ ਅਲੀ ਜੌਹਰ, ਅਖੁਜ਼ਾਦਾ ਮੁਖਤਾਰ ਅਲੀ ਨਈਅਰ ਅਤੇ ਫਾਰਗ ਬੁਖਾਰੀ ਨੂੰ ਖਰਾਜ ਤਸੀਨ ਪੇਸ਼ ਕਰਨੇ ਹਾਂ। ਇਹ ਪਹਿਲੇ ਦੋ ਲਿਖਾਰੀਆਂ ਨੇ ਅੰਜਾਮ ਪਿਸ਼ੋਰ 'ਚ ਇਨਕੋ ਦਾ ਅਦਬੀ ਸਫ਼ੇ ਦੀ ਇਬਤਦਾ ਕੀਤੀ। ਸੈਯਦ ਫਾਰਗ ਬੁਖਾਰੀ ਨੇ 1963 ਵਿੱਚ ਨਵੀਆਂ ਰਾਵਾਂ ਦੇ ਨਾਲ ਨਾਂ ਨਾਲ ਪਹਿਲੀ ਇਨਕੋ ਸ਼ਾਇਰੀ ਦੀ ਕਿਤਾਬ ਸ਼ਾਇਆ ਕੀਤੀ। ਇਹ ਗੱਲ ਤੁਸੀਂ ਜ਼ਿਹਨ ਦੇ ਵਿੱਚ ਰੱਖੋ ਕਿ ਹਿੰਦਕੋ ਦੀ ਕਦਾਮਤ ਦਾ ਇੱਕ ਸਬੂਤ ਉਹ ਕਤਬਾ ਵੇ ਜਿਹੜਾ ਟੈਕਸਟਾਈਲ ਦੇ ਕੋਲ ਆਰੀਆ ਆਰਾ ਦੇ ਮਕਾਮ ਤੋਂ ਇੱਕ ਖੂਹ ਦਾ ਆਇਆ, ਜਿਹੜਾ ਕਿ ਇਸ ਵਕਤ ਲਾਹੌਰ ਦੇ ਅਜਾਇਬ ਘਰ ਦੇ ਵਿੱਚ ਮਹਿਫੂਜ਼ ਹੈ ਅਤੇ ਉਹ ਖਰੋਸ਼ਤੀ ਜ਼ੁਬਾਨ ਦੇ ਵਿੱਚ ਲਿਖਾ ਗਿਆ ਔਰ ਉਸਦੇ ਵਿੱਚ ਬੇਸ਼ੁਮਾਰ ਹਿੰਦਕੋ ਦੇ ਅਲਫਾਜ਼ ਹਨ। ਅਸੀਂ ਕਹਿ ਸਕਦੇ ਹਾਂ ਕਿ ਉਹ ਹਿੰਦਕੋ ਦਾ ਪਹਿਲਾ ਕਤਬਾ, ਇਸ ਵਾਸਤੇ ਕਿ ਉਹ ਕਤਬਾ ਲਾਣੇ ਵਾਲਾ ਪਿਸ਼ੋਰ ਦਾ ਇੱਕ ਆਦਮੀ ਆਇਆ। ਉਸ ਕਤਬੇ 'ਤੇ ਲਿਖ ਹੋਇਆ ਕਿ ਇਹ ਫਰਜ਼ੰਦ ਦੇ ਪਿਸ਼ੋਰ ਨੇ ਆਪਣੇ ਮਾਂ ਪਿਓ ਦੇ ਸਵਾਬ ਦੇ ਵਾਸਤੇ ਅਤੇ ਲੋਕਾਂ ਦੇ ਫਾਇਦੇ ਦੇ ਵਾਸਤੇ ਖੂਹ ਖੋਤਰਾ ਵੇ ਅਤੇ ਇਹ ਜੇਠਾ ਮਾਸਾ ਦੀ ਇਤਨੀ ਤਾਰੀਖ ਨੂੰ ਖੋਤਰਾ ਗਿਆ ਅਤੇ ਇਹ ਮੂਚਾ ਲਿਖਿਆ। ਹੁਣ ਇਹ ਅਲਫਾਜ਼ ਤੁਹਾਨੂੰ ਅਗਰ ਖਿਆਲ ਹੋਵੇ ਤਾਂ ਹਰ ਰਸੀਦ 'ਤੇ ਅਸੀਂ ਲਿਖਨੇ ਇਹ ਮਚਾ ਲਿਖਿਆ, ਯਾਨੀ ਇਹ ਮੈਂ ਲਿਖ ਦਿਆ ਤਾਂ ਕਿ ਸਨਦ ਰਹੇ। ਅਤੇ ਇਹ ਉਸ ਕਤਬੇ ਦੀ ਜ਼ੁਬਾਨ ਹੈ ਜਿਹੜੀ ਹਿੰਦ ਕੋਵੇ ਔਰ ਅੱਛੀ 2000 ਸਾਲ ਪਹਿਲੇ ਉਹ ਲਗਾਇਆ ਗਿਆ ਅਤੇ ਉਹ ਦਸਤਿਆਬ ਹੋਇਆ। 1945 ਵਿੱਚ ਆਲ ਇੰਡੀਆ ਰੇਡੀਓ ਪਿਸ਼ੋਰ ਸੀ ਖਾਤਰ ਗਜ਼ਨਵੀ ਨੇ ਇੱਕ ਤਮਸੀਲ ਚਾਹ ਲਾਲੇ ਦੀ ਜਾਨ ਨਸ਼ਰ ਕੀਤਾ। ਇਸ ਤਮਤੀਲਚੇ ਵਿੱਚ ਕਬੂਤਰਾਂ ਦੇ ਮੁਖਤਲਿਫ ਨਾਂ ਆਏ। ਦੂਸਰੇ ਦਿਨ ਇਸ ਤਮਚੀਦੇ ਦੇ ਖਿਲਾਫ ਖਤੂਤ ਆਉਣੇ ਸ਼ੁਰੂ ਹੋ ਗਏ। ਕੁੱਲ 72 ਖਤੂਤ ਆਏ ਜਿਸ ਦੇ ਵਿੱਚ ਪਿਸ਼ੋਰ ਦੇ ਇੱਕ ਸ਼ਾਇਰ ਆਕਾਏ ਅਬੁਲ ਕੈਫ ਕੈਫੀ ਦਾ ਖਤ ਵੀ ਆਇਆ ਅਤੇ ਉਹਨਾਂ ਨੇ ਲਿਖਾ ਕਿ ਹਿੰਦਕੋ ਮੋਚੀ ਲੜੇ ਅਤੇ ਸਬਜ਼ੀ ਮੰਡੀ ਦੇ ਕੁੰਜੜਿਆਂ ਦੀ ਜ਼ੁਬਾਨ ਹੈ। ਬਸ ਉਸ ਦਿਨ ਸੀ ਰੇਡੀਓ ਵਿੱਚ ਹਿੰਦਕੋ ਦਾ ਦਾਖਲਾ ਬੰਦ ਹੋ ਗਿਆ। 1960 ਵਿੱਚ ਖਾਤਰ ਗਜ਼ਨਵੀ, ਮੈਨੂੰ ਇਹ ਫਖਰ ਹੈ ਕਿ 1960 ਦੇ ਵਿੱਚ ਬੜੀਆਂ ਕੋਸ਼ਿਸ਼ਾਂ ਅਤੇ ਮਿੰਨਤਾਂ ਜ਼ਾਰੀਆਂ ਦੇ ਨਾਲ ਮੈਨੇ ਰੇਡੀਓ ਪਾਕਿਸਤਾਨ ਪਿਸ਼ੋਰ ਸੀ ਇੱਕ ਪ੍ਰੋਗਰਾਮ ਕਾਵਾਖਾਨਾ ਸ਼ੁਰੂ ਕੀਤਾ। ਇਹ 1960 ਦੀ ਗੱਲ ਹੈ। ਹਿੰਦਕੋ ਜ਼ੁਬਾਨ ਦਾ ਕਾਵਾਖਾਨਾ ਦਾ ਪਹਿਲਾ ਪ੍ਰੋਗਰਾਮ ਮਹਿਮੂਦ ਉਲ ਹਸਨ ਕੋਕਬ ਨੇ ਲਿਖਾ, ਦੂਸਰਾ ਸੈਯਦ ਜਿਗਰ ਕਾਜ਼ਮੀ ਨੇ। ਇਸ ਤਰ੍ਹਾਂ ਕਾਵਾਖਾਨਾ ਮਕਬੂਲ ਹੋਇਆ ਅਤੇ ਰੇਡੀਓ ਵਿੱਚ ਹਿੰਦਕੋ ਦੇ ਵਾਸਤੇ ਜਗ੍ਹਾ ਬਣ ਗਈ। ਇਸ ਦੇ ਬਾਅਦ ਸੈਯਦ ਮਜ਼ਹਰ ਗਿਲਾਨੀ ਦੇ ਹਿੰਦਕੋ ਫੀਚਰ ਕਾਵਾਖਾਨੇ ਦੇ ਨਸ਼ਰ ਹੁੰਦੇ ਜਿਹੜੇ ਅੱਜ ਤੱਕ ਲੋਕਾਂ ਨੂੰ ਯਾਦ ਹਨ ਉਹ ਕਾਵਾਖਾਨੇ ਦੇ ਫੀਚਰ। ਲੰਡਨ ਯੂਨੀਵਰਸਿਟੀ ਸੀ ਪਹਿਲਾ PhD ਜਨਾਬ ਇਲਾਈ ਬਖਸ਼ ਅਖਤਰ ਆਵਾਨ ਨੇ ਕੀਤਾ। ਫਿਰ ਪਿਸ਼ੋਰ ਹਿੰਦਕੋ ਦੀਆਂ ਅੰਜੁਮਨਾਂ ਬਣ ਗਈਆਂ ਜਿਸ ਵਿੱਚ ਪਹਿਲੀ ਮਰਕਜ਼ੀ ਹਿੰਦਕੋ ਬੋਰਡ ਆਈ, ਫਿਰ ਗੰਧਾਰਾ ਹਿੰਦਕੋ ਬੋਰਡ ਦੀ ਤਸ਼ਕੀਲ ਹੋਈ। ਮਰਕਜ਼ੀ ਹਿੰਦਕੋ ਬੋਰਡ ਨੇ ਹਿੰਦਕੋ ਦੀਆਂ ਕੁਛ ਕਿਤਾਬਾਂ ਛਾਪੀਆਂ। ਗੰਧਾਰਾ ਹਿੰਦਕੋ ਬੋਰਡ ਨੇ ਵੀ ਇਸ਼ਾਤੀ ਪ੍ਰੋਗਰਾਮ ਸ਼ੁਰੂ ਕੀਤਾ। ਪਿਸ਼ੋਰ ਅਤੇ ਹਿੰਦਕੋਵਾਨ ਅਦੀਬਾਂ ਨੇ ਸ਼ਹਿਰ ਦੀਆਂ ਅਹਿਮ ਸ਼ਖਸੀਅਤਾਂ ਮਸਲਨ ਆਗਾ ਸੈਯਦ ਜ਼ਫਰ ਅਲੀ ਸ਼ਾਹ, ਮੁਖਤਾਰ ਅਲੀ ਨਈਅਰ, ਨਾਸਰ ਅਲੀ ਸੈਯਦ, ਡਾਕਟਰ ਨਜ਼ੀਰ ਤਬੱਸਮ ਨੇ ਅਤੇ ਹੋਰ ਕਈ ਸ਼ਖਸੀਅਤ ਨੇ ਮਿਲ ਕੇ ਪਿਸ਼ੋਰ TV ਦੇ ਵਿੱਚ ਇੱਕ ਵਫਦ ਭੇਜਿਆ ਜਿਸ ਦੇ ਵਿੱਚ ਹਿੰਦਕੋ ਖਬਰਾਂ ਸ਼ੁਰੂ ਕਰਨੇ ਦੀ ਦਰਖਾਸਤ ਕੀਤੀ ਗਈ। ਚੁਣਾਚੇ ਉਹ ਦਰਖਾਸਤ ਮਨਜ਼ੂਰ ਹੋਈ ਅਤੇ ਪਿਸ਼ੋਰ TV ਸੀ ਹਿੰਦਕੋ ਖਬਰਾਂ ਸ਼ੁਰੂ ਹੋ ਗਈਆਂ ਜਿਹੜਾ ਹੁਣ ਤੋਂ ਕੋਲ ਜਾ ਰਹੇ ਨੇ। ਪਿਸ਼ੋਰੀਆਂ ਨਾਲ ਰਹਿਣੇ ਬਹਿਣੇ ਅਤੇ ਤਜਾਰਤ ਦੀ ਵਜ੍ਹਾ ਨਾਲ ਪਿਸ਼ੋਰੀ ਹਿੰਦਕੋ ਦਾ ਦਾਮਨ ਵਸੀ ਹੋ ਗਿਆ। ਉਸਦੇ ਲਹਿਜੇ ਵਿੱਚ ਫਾਰਸੀ, ਤੁਰਕੀ ਅਤੇ ਚੀਨੀ ਦੇ ਅਲਫਾਜ਼ ਸ਼ਾਮਿਲ ਹੋ ਗਏ। ਇੱਧਰ ਪੰਜਾਬੀ ਜ਼ੁਬਾਨ ਦੇ ਲਹਿਜੇ ਵੀ ਵਸੀਤਰ ਆਉਂਦੇ ਰਹੇ ਕਿ ਲਾਹੌਰ ਵਿੱਚ ਮਹਿਮੂਦ ਗਜ਼ਨਵੀ ਸੀ ਲੈ ਕੇ ਮੁਗਲਾਂ ਤੱਕ ਹੁਕਮਰਾਨ ਜ਼ੁਬਾਨ ਦੀ ਸਰਪ੍ਰਸਤੀ ਕਰਦੇ ਰਹੇ। ਹਿੰਦਕੋ ਦੀ ਕਦਾਮਤ ਦਾ ਸਬੂਤ ਖਰੋਸ਼ਤੀ ਜ਼ੁਬਾਨ ਦਾ ਉਹ ਕਤਬ ਹੈ ਜਿਸ ਦਾ ਮੈਂ ਹੁਣ ਜ਼ਿਕਰ ਕੀਤਾ ਹੈ। ਫਿਰ ਇਸ ਦੇ ਬਾਅਦ ਬੇਸ਼ੁਮਾਰ ਸ਼ਾਇਰਾਂ ਨੇ ਹਿੰਦਕੋ ਹਰਫੀ ਅਤੇ ਚਾਰ ਬੈਤੇ ਲਿਖੇ ਜਿਹੜੇ ਉਰਦੂ ਦਾ ਮਾਖਜ਼ ਹਿੰਦਕੋ, ਤਾਰੀਖ ਹਿੰਦੂ, ਮੁਖਤਾਰ ਅਲੀ ਨਈਅਰ, ਹਿੰਦਕੋ ਫਾਰਗ ਬੁਖਾਰੀ ਦੇ ਵਿੱਚ ਮੌਜੂਦ ਹਨ। ਅਤੇ ਇੱਕ ਇਸ ਮੌਕੇ 'ਤੇ ਅਹਿਮ ਗੱਲ ਤੁਹਾਨੂੰ ਮੈਂ ਕਹਾਂ ਜਨਾਬ,
ਸਾਡੇ ਗੁਲਾਮ ਅਹਿਮਦ ਸ਼ਾਹ ਸਾਹਿਬ ਨੇ ਦੱਖਣੀ ਜ਼ੁਬਾਨ ਦਾ ਜ਼ਿਕਰ ਕੀਤਾ। ਹਕੀਕਤ ਦੇ ਵਿੱਚ ਦੱਖਣੀ ਜ਼ੁਬਾਨ ਅਤੇ ਹਿੰਦਕੋ ਜ਼ੁਬਾਨ ਇਸ ਕਦਰ ਮਿਲਦੀਆਂ ਨੇ ਕਿ ਹੈਰਤ ਆਉਂਦੀ ਹੈ। ਸਬਰਸ ਦੀ ਜ਼ੁਬਾਨ ਪਿਸ਼ੋਰ ਯੂਨੀਵਰਸਿਟੀ ਦੇ ਵਿੱਚ ਸਬਰਸ ਪੜ੍ਹਾਈ ਜਾਂਦੀ ਹੈ। ਇੱਕ ਹੈਦਰਾਬਾਦ ਦੱਖਣ ਦੇ ਉਸਤਾਦ ਆਏ ਅਤੇ ਉਹਨਾਂ ਨੂੰ ਦਿੱਤੀ ਗਈ, ਉਹਨਾਂ ਨੇ ਇਨਕਾਰ ਕਰ ਦਿੱਤਾ ਕਿ ਮੈਂ ਨਹੀਂ ਪੜ੍ਹਾ ਸਕਦਾ। ਉਹ ਸਬਰਸ ਮਨੇ ਪੜ੍ਹਾਏ ਇਸ ਵਾਸਤੇ ਕਿ ਉਸਦੀ ਸਾਰੀ ਜ਼ੁਬਾਨ ਹਿੰਦਕੋ ਦੀ ਹੈ, ਹਿੰਦਕੋ ਦੇ ਅਲਫਾਜ਼ ਹੋਰ ਅਸੀਂ ਹੋਰ ਕਹਿੰਦੇ ਹਾਂ ਔਰ ਨੂੰ, ਉਸਦੇ 'ਚ ਵੀ ਹੋਰ ਹੈ। ਉਸਦਾ ਜਮ੍ਹਾਂ ਦਾ ਸੀਗਾ ਜਿਹੜਾ ਕਿਤਾਬਾਂ ਅੰਜਮਨਾਂ ਲੋਕਾਂ ਨੇ, ਅਤੇ ਇਹ ਸਾਰਾ ਦੱਖਣੀ ਜ਼ੁਬਾਨ ਦੇ 'ਚ ਹੈ। ਇੱਕ ਹੋਰ ਵੱਡੀ ਗੱਲ ਇਹ ਵੇ ਕਿ ਦੱਖਣੀ ਜ਼ੁਬਾਨ ਦਾ ਇੱਕ ਬੜਾ ਮਸ਼ਹੂਰ ਸ਼ਾਇਰ ਆਇਆ, ਮਹਿਮੂਦ ਅਤੇ ਫਿਰੋਜ਼, ਦੋ ਸ਼ਾਇਰ ਹੈ। ਮਹਿਮੂਦ ਦੀ ਬਿਆਸ ਇਤਫਾਕ ਦੇ ਨਾਲ ਮੇਰੇ ਹੱਥ ਆ ਗਈ ਹੈ, ਜਿਹੜੇ ਮੌਲਵੀ ਅਬਦੁਲ ਹੱਕ ਸਾਹਿਬ ਦੱਖਣ ਸੀ ਲੈ ਕੇ ਆਏ, ਉਸਦੀ ਨਕਲ ਮੈਨੂੰ ਮਿਲ ਗਈ। ਉਸ ਦੇ ਵਿੱਚ ਮਹਿਮੂਦ ਨੇ ਜ਼ੁਬਾਨ ਸ਼ਾਇਰੀ ਕੀਤੀ ਹੋਈ ਹੈ, ਫਾਰਸੀ, ਪਸ਼ਤੋ, ਹਿੰਦਕੋ, ਮੁਲਤਾਨੀ ਅਤੇ ਫਾਰਸੀ। ਉਸਨੇ ਆਪਣੇ ਉਸ ਬਿਆਸ ਦੇ ਵਿੱਚ ਇੱਕ ਖਾਸ ਸਿਨਫ ਲਿਖੀ ਹੈ ਜਿਸਦਾ ਨਾਮ ਹੈ ਝੂਲਣਾ, ਔਰ ਉਸਦਾ ਵਜ਼ਨ ਜਿਹੜਾ ਹੈ ਉਹ ਹਿੰਦਕੋ ਹਰਫੀ ਦਾ ਵੇ, ਉਹ ਸੈਯਦ ਬਾਦਸ਼ਾਹ ਦੀ ਹੀਰ ਦਾ ਵੇ ਕਿ ਫੇਲਨ ਫੇਲ ਫਾਊਲ ਫਾਊਲ ਫੇਲਨ ਫੇਲਨ ਫੇਲ ਫਾਊਲ ਫਾਊਲ ਫੇਲਨ, ਉਹ ਝੂਲਣਾ ਇਸ ਉਸਦੇ 'ਚ। ਅਤੇ ਇਸ ਤੁਸੀਂ ਅੰਦਾਜ਼ਾ ਲਗਾਓ ਕਿ ਜਿਸ ਵਕਤ ਮੁਹੰਮਦ ਤੁਗਲਕ ਨੇ ਆਪਣਾ ਦਾਰੁਲ ਹਕੂਮਤ ਦੱਖਣ ਦੇ 'ਚ ਕੀਤਾ ਅਤੇ ਲੋਕ ਗਏ ਰਸਤੇ 'ਚ, ਬੇਸ਼ੁਮਾਰ ਲੋਕ ਮੋਏ ਉੱਥੇ ਗਏ, ਫਿਰ ਉਸਨੇ ਕਿਹਾ ਵਾਪਸ ਆ, ਫਿਰ ਹੋਰ ਲੋਕ ਮੋਏ ਜਿਹੜੇ ਉੱਥੇ ਰਹਿ ਗਏ, ਉਹਨਾਂ ਨੇ ਹਿੰਦਕੋ ਨੂੰ ਰਾਜ ਕੀਤਾ। ਅਤੇ ਹਕੀਕਤ ਇਹ ਵੇ ਕਿ ਦੱਖਣੀ ਜ਼ੁਬਾਨ ਜਿਹੜੀ ਹੈ, ਦੱਖਣੀ ਉਰਦੂ, ਉਹ ਹਿੰਦਕੋ ਦੇ ਨਾਲ ਬਹੁਤ ਉਸਦੀ ਸਖੀ ਭੈਣ ਹੈ। ਪਿਸ਼ੋਰ ਦੇ ਸ਼ੁਆਰਾ ਆਪਣਾ ਕਲਾਮ ਆਪਣੇ ਸ਼ਾਗਿਰਦਾਂ ਨੂੰ ਯਾਦ ਕਰਾਉਂਦੇ ਹੈ ਅਤੇ ਲਿਖਣੇ ਨੂੰ ਐਬ ਸਮਝਦੇ ਹੈ। ਇਸ ਤਰ੍ਹਾਂ ਹਿੰਦਕੋ ਜ਼ੁਬਾਨ ਦੀਆਂ ਤਖਲੀਕਾਂ ਸੀਨਾ ਵਸੀਨਾ ਸਾਡੇ ਤੱਕ ਪਹੁੰਚੀਆਂ। ਇਹ ਵੀ ਇੱਕ ਵਾਕਿਆ ਵੇ ਕਿ ਸਾਈਂ ਅਹਿਮਦ ਅਲੀ ਦੀ ਕਿਤਾਬ ਦੇ ਹਰਫੀਆਂ ਪਿੰਡੀ ਦੇ ਵਿੱਚ ਇੱਕ ਪ੍ਰੈਸ ਦੇ ਛਪਣੇ ਲੱਗੀਆਂ। ਕਿਸੇ ਨੇ ਸਾਈਂ ਨੂੰ ਕਿਹਾ ਕਿ ਤੇਰੀਆਂ ਹਰਫੀਆਂ ਪਈਆਂ ਛਾਪਦੀਆਂ। ਸਾਈਂ ਪਹੁੰਚਾ ਪ੍ਰੈਸ ਦੇ ਅਤੇ ਉਸਨੇ ਸਾਰਾ ਜਿਹੜਾ ਛਪਾ ਹੋਇਆ ਮਵਾਦ ਲੈ ਕੇ ਸਾੜ ਸਟਾ। ਲੇਕਿਨ ਗੁਜਰਾਤ ਦੇ ਇੱਕ ਸੁਨਿਆਰ ਨੇ ਉਹ ਨੋਟ ਕਰਦੇ ਰਹਿੰਦੇ, ਸਾਈਂ ਨੂੰ ਪਤਾ ਨਹੀਂ ਲੱਗਣ ਦਿੱਤਾ ਅਤੇ ਉਹ ਜੇ ਖੁਦ ਮਰਨੇ ਲੱਗੇ ਤਾਂ ਉਹਨਾਂ ਨੇ ਇੱਕ ਵਸੀਅਤ ਲਿਖੀ ਕਿ ਸਾਈਂ ਅਹਿਮਦ ਅਲੀ ਦੀਆਂ ਇਹ ਹਿੰਦਕੋ ਹਰਫੀਆਂ ਮੈਨੇ ਲਿਖੀਆਂ, ਇਹ ਮੈਂ ਬੱਚਿਆਂ ਨੂੰ ਵਸੀਅਤ ਕਰਨਾ ਕਿ ਛਾਪ ਕੇ ਅਤੇ ਮੁਫਤ ਤਕਸੀਮ ਕਰਨ। ਚੁਨਾਚੇ ਉਹ ਸਾਈਂ ਅਹਿਮਦ ਅਲੀ ਦਾ ਪਹਿਲਾ ਮਜਮੂਆ ਆਇਆ ਜਿਹੜਾ ਕਿ ਛਪਾ ਅਤੇ ਮੁਫਤ ਤਕਸੀਮ ਹੋਇਆ। ਇਸ ਮੌਕੇ 'ਤੇ ਇਹ ਕਹਿਣਾ ਮੁਨਾਸਿਬ ਹੋ ਸੀ ਕਿ ਸਭ ਤੋਂ ਪਹਿਲੀ ਹਿੰਦਕੋ ਤਹਿਰੀਰ ਇੱਕ ਨਾਵਲ ਵਟ ਕਹਾਨ ਦੇ ਨਾਂ ਨਾਲ ਗੁਨਾਹ ਦਾਇਆ ਨਾਮੀ ਇੱਕ ਸ਼ਖਸ ਨੇ ਲਿਖਾਇਆ, ਜਿਸ ਦਾ ਜ਼ਿਕਰ ਮੁਖਤਲਿਫ ਤਹਿਕੀਕੀ ਕਿਤਾਬਾਂ ਦੇ ਵਿੱਚ ਪਾਇਆ ਜਾਂਦਾ ਹੈ। ਵਟ ਕਹਾਨ ਹਿੰਦਕੋ ਦਾ ਲਫਜ਼ ਹੈ, ਵੱਡਾ ਬਾਜ਼ਾਰ, ਵੱਡਾ ਗੋਸ਼, ਵਟ ਕਸਾਈ, ਤਾਂ ਵਟ ਕਹਾਨ ਵੱਡੀ ਕਹਾਣੀ, ਗੋਇਆ ਨਾਵਲ। ਇਸ ਉਸ ਜ਼ਮਾਨੇ ਵਿੱਚ ਅਰਬਾਬ ਖਾਨ ਪਿਸ਼ੋਰ ਦੇ ਟੀਵੀ ਦੇ ਜਨਰਲ ਮੰਜੇ, ਉਹਨਾਂ ਨੇ ਹਿੰਦਕੋ ਦਾ ਇੱਕ ਪਿਸ਼ੋਰ ਸੀ ਸਿਲਸਿਲਾ ਸ਼ੁਰੂ ਕੀਤਾ। ਹਿੰਦਕੋ ਪ੍ਰੋਗਰਾਮ ਚਕਲਾਲਾ ਟੀਵੀ ਸੀ ਨਸ਼ਰ ਹੋਣੇ ਲਗਾ। ਉਸਦੀ ਤਫਸੀਰ ਇਸ ਤਰ੍ਹਾਂ ਹੈ ਕਿ ਪ੍ਰੋਡਿਊਸਰ ਸ਼ਹਾਦਾਤ ਖਲੀਲ ਪਿਸ਼ੋਰ ਆਇਆ ਅਤੇ ਪਿਸ਼ੋਰ ਟੀਵੀ ਦੇ ਮੁਸ਼ੀਰ ਦੇ ਤੌਰ 'ਤੇ ਪ੍ਰੋਫੈਸਰ ਪਰੇਸ਼ਾਨ ਖਟਕ ਅਤੇ ਖਾਤਰ ਗਜ਼ਨਵੀ ਮੁਕਰਰ ਹੋਏ। ਪ੍ਰੋਗਰਾਮ ਪਿਸ਼ੋਰ ਵਿੱਚ ਤਿਆਰ ਹੁੰਦਾ ਆ ਅਤੇ ਖਾਤਰ ਗਜ਼ਨਵੀ ਇਹਨਾਂ ਲੋਕਾਂ ਨੂੰ ਲੈ ਕੇ ਇੱਕ ਦੇ 'ਚ ਛੋਟੀ ਗੱਡੀ ਦੇ ਵਿੱਚ ਇਸ ਚਕਲਾਲੇ ਪਹੁੰਚਦੇ ਅਤੇ ਉੱਥੇ ਬਹਿਸ ਵਾਸਤੇ ਮੌਸੀਕੀ ਦੇ ਪ੍ਰੋਗਰਾਮ, ਡਰਾਮੇ, ਇਹ ਸਭ ਕੁਛ ਨਜ਼ਰ ਆਉਂਦੇ। ਉਸਦੇ ਸਭ ਤੋਂ ਪਹਿਲੇ ਤਾਂ ਪਿਸ਼ੋਰ ਦੇ ਬਾਰੇ ਦੇ 'ਚ ਇੱਕ ਡਾਕੂਮੈਂਟਰੀ ਹੋਈ ਜਿਹੜੀ ਕਿ ਪਿਸ਼ੋਰ, ਉਸਦੇ ਬਾਅਦ ਦੂਸਰੀ ਦਰਿਆ ਖੈਬਰ 'ਤੇ ਡਾਕੂਮੈਂਟਰੀ ਹੋਈ, ਤੀਸਰੀ ਆਪਣਾ ਦਰਿਆ ਕੁਆਡ ਦੇ ਵਿੱਚ ਹੋਈ ਜਿਹੜੀ ਕਿ ਅਯੂਬ ਸਾਬਰ ਨੇ ਲਿਖੀ। ਪਹਿਲੀਆਂ ਦੋਨੋਂ ਮੈਂ ਲਿਖੀਆਂ ਅਤੇ ਉਸਦੇ ਬਾਅਦ ਅਯੂਬ ਸਾਬਰ ਨੇ ਲਿਖੀ ਅਤੇ ਉਹ ਨਸ਼ਰ ਹੋਈ। ਅੱਛਾ, ਗੰਧਾਰਾ ਅਦਬੀ ਬੋਰਡ ਨੇ ਹੁਣ ਸ਼ੁਰੂ ਹੋਣੇ ਦੇ ਬਾਅਦ ਤੜਾ ਤੜ ਹਿੰਦਕੋ ਸ਼ਾਇਰੀ ਅਤੇ ਨਸਰ ਦੀਆਂ ਕਿਤਾਬਾਂ ਸ਼ਾਇਆ ਕਰਨਾ ਸ਼ੁਰੂ ਕੀਤੀਆਂ ਨੇ। ਇਸ ਵਕਤ
ਗੰਧਾਰਾ ਬੋਰਡ ਖੁਦਾ ਜਾਣੇ ਕਿਤਨੀਆਂ ਕਿਤਾਬਾਂ ਛਾਪ ਚੁੱਕਾ ਵੇ ਜੀ 14 ਕਿਤਾਬਾਂ ਜੀ ਯੋਮੇ ਮੌਲਵੀ ਜੀ ਅਤੇ ਦੂਸਰੇ ਅਜ਼ੀਮ ਇਜਤਮਾ ਯੋਮੇ ਪਾਕਿਸਤਾਨ ਦੇ ਇਜਤਮਾ ਵੀ ਕਰਾਉਂਦੇ ਰਹਿਣ ਹਿੰਕੋ ਦੀ ਗੁੱਡੀ ਚੜ੍ਹ ਗਈ ਹੈ ਇਨਸ਼ਾਅੱਲਾ ਹਿੰਕੋ ਦਾ ਮੁਸਤਕਬਲ ਬੜਾ ਰੋਸ਼ਨ ਹੈ ਅਤੇ ਲੋਕਾਂ ਦੀ ਤਵੱਜੋ ਆਪਣੀ ਮਾਦਰੀ ਜ਼ੁਬਾਨ ਵੱਲ ਹੋ ਗਈ ਹੈ ਯੋਮੇ ਪਾਕਿਸਤਾਨ ਜਾਂ ਨਾਤੀਆ ਮੁਸ਼ਾਇਰਿਆਂ ਦੀ ਤਰਫ ਲੋਕਾਂ ਦੀ ਭਰਪੂਰ ਤਵੱਜੋ ਕਾਬਿਲ ਤਹਿਸੀਨ ਹੈ ਜਦੋਂ ਆਵਾਮ ਦੀ ਤਵੱਜੋ ਆਪਣੀ ਜ਼ੁਬਾਨ ਨਾਲ ਹੋ ਜਾਵੇ ਤਾਂ ਫਿਰ ਦੁਸ਼ਮਣਾਂ ਦੇ ਵਾਰ ਖਾਲੀ ਜਾਂਦੇ ਸ਼ੁਕਰੀਆ